ਓ ਚੱਕ ਦਾਂਗੇ ਸ਼ੱਕ ਕੇਰਾ ਹੌਸਲਾ ਤੂੰ ਰੱਖ, ਦੱਸ ਗਿੱਦੜਾਂ ਦੇ ਕੋਲੋਂ ਕਦੋਂ ਸ਼ੇਰ ਕਰਿਆ। ਬਦਮਾਸ਼ੀ ਐ ਉਹਨਾਂ ਦੀ ਉਦੋਂ ਤੱਕ ਮਿੱਠੀ ਐ ਜਦੋਂ ਤੱਕ ਨਹੀਂ ਉਹਨਾਂ ਤੇ ਸਾਡਾ ਹੱਥ ਫਿਰਿਆ। ਬਦਮਾਸ਼ੀ ਐ ਉਹਨਾਂ ਦੀ ਉਦੋਂ ਤੱਕ ਮਿੱਠੀ ਐ ਜਦੋਂ ਤੱਕ ਨਹੀਂ ਉਹਨਾਂ ਤੇ ਸਾਡਾ ਹੱਥ ਫਿਰਿਆ। ਵੈਰੀ ਵਾਉਣ ਚੱਲੇ ਆ ਬੰਦੂਕਾਂ ਲੋਡ ਕਰਦੇ, ਆਖਦੀ ਬਾਪੂ ਨੂੰ ਅੱਜ ਕੀਲਾ ਗਹਿਣੇ ਧਰਦੇ। ਸੁੱਟਣੇ ਬਟੇਰੇ ਵਾਂਗੂ ਫੈਰ ਸੀਨੇ ਗੱਡ ਕੇ, ਮੁੜਾਂਗੇ ਰੱਖਣੇ ਹੈਂਟੀ ਵੀਲੀਆਂ ਤੇ ਲੱਤ ਕੇ। ਚੋਬਰਾਂ ਦੇ ਡਾਕੂਆਂ ਜੇ ਰੋਲ ਹੋਣਗੇ, ਜ਼ਮੀਰਾਂ ਦੇ ਸ਼ਰੀਰਾਂ ਵਾਲੇ ਘੋਲ ਹੋਣਗੇ, ਬਿਜਲੀ ਦੇ ਵਾਂਗੂ ਗੱਜਣੇ